ਕੁਸਤਕ ਕੱਚੇ ਪੱਕੇ ਰਾਦਾ ਅਗਲਾ ਅੰਗ ਹੈ ਬਿਨ ਬੂਹੇ ਬਾਰੀਆਂ ਵਾਲਾ ਚੁਬਾਰਾ ਮੈਂ ਤੇ ਮੇਰਾ ਬਚਪਨੀ ਚੁਬਾਰਾ ਇਕ ਸਰ ਤੇ ਇਕ ਮਿਕ ਇਹ ਚੁਬਾਰਾ ਮੈਨੂੰ ਅਵਚੇਤਨ ਹਰ ਰੋਜ਼ ਮਿਲਦਾ ਗੁਫ਼ਤਗੂ ਕਰਦਾ ਬੀਤੇ ਹੋਏ ਪਲਾਂ ਨੂੰ ਦ੍ਰਿਸ਼ਮਾਨ ਕਰਦਾ ਤੇ ਫਿਰ ਉਹ ਛੁਪਲੇ ਜੇ ਅੱਖਾਂ ਤੋਂ ਉੱਜਲ ਹੋ ਜਾਂਦਾ ਇਸ ਚੁਬਾਰੇ ਚ ਮੇਰੇ ਸੁਪਨਿਆਂ ਦੀ پرواز ਭਰੀ ਤੇ ਇਹਨਾਂ ਦੀ تعمیرਦਾਰੀ ਚ ਚੁਬਾਰੇ ਦਾ ਅਹਿਮ ਯੋਗਦਾਨ ਇਹ ਚੁਬਾਰਾ ਕੋਈ ਅਲੋਕਾਰਿਆਲੀ ਸ਼ਾਨ ਦਾ ਸੁਖ-ਸਹੂਲਤਾਂ ਵਾਲਾ ਨਹੀਂ ਸੀ ਤਾਂ ਵੀ ਵਿਦੇਸ਼ੀ ਧਰਤੀ ਤੇ ਸਾਰੀਆਂ ਸੁਖ-ਸਹੂਲਤਾਂ ਮਾਣਦਿਆਂ ਵੀ ਇਹ ਚੁਬਾਰਾ ਮੇਰੇ ਚੇਤਿਆਂ 'ਚੋਂ ਨਹੀਂ ਵਿਸਰਦਾ ਅਕਸਰ ਇਹ ਚੁਬਾਰੇ ਦਾ ਸੁਪਨਾ ਆਉਂਦਾ ਬੇਤਾਬ ਕਰਦਾ ਤੇ ਇੱਕ ਅਛੋ ਤੇ ਮਖਮਲੀ ਅਹਿਸਾਸ ਮੇਰੀ ਚੇਤਨਾ 'ਚ ਤਰਦਾ ਦਰਅਸਲ ਇਹਨੂੰ ਚੁਬਾਰਾ ਨਹੀਂ ਕਿਹਾ ਜਾ ਸਕਦਾ ਇਹ ਤਾਂ ਚੁਬਾਰੇ ਦਾ ਢਾਂਚਾ ਸੀ ਬਿਨ ਪਲਸਤਰੋਂ ਬਿਨ ਬਾਰੀਆਂ ਬਿਨ ਦਰਵਾਜ਼ਿਆਂ ਬਾਰੀਆਂ ਤੇ ਲਟਕਦੀਆਂ ਸਨ ਬੋਰੀਆਂ ਜੁੱਪੂ ਮਾਗਦੀ ਠੰਡ ਤੋਂ ਬਚਾਉਂਦੀਆਂ ਤੇ ਸੰਘਣੀ ਧੁੰਦ ਤੋਂ ਲੁਕਾਉਂਦੀਆਂ ਇਹਦੀਆਂ ਕੰਦਾਂ 'ਚੋਂ ਬਾਪ ਵੱਲੋਂ ਕਹਾਣੀ ਤਿਆਰ ਕਰਦੇ ਆਂ ਪੈਰਾਂ ਦੀ ਛੜਪ-ਛੜਪ ਸੁਣਦੀ ਮਿਸਤਰੀ ਵੱਲੋਂ ਹੋਰ ਗਾਰੇ ਜਲਦੀ ਲਿਆਉਣ ਲਈ ਹਾਕ ਵੀ ਇਹਦੀਆਂ ਇੱਟਾਂ ਤੇ ਗਾਰੇ 'ਚ ਬਾਪ ਦੇ ਮੁੜਕੇ ਦੀ ਖੁਸ਼ਬੂਈ ਤੇ ਮਿਸਤਰੀ ਦੀ ਕਾਰੀਗਰੀ ਵੀ ਮੁਖਾਤਬ ਹੁੰਦੀ ਛੱਤ ਦੀਆਂ ਇੱਟਾਂ ਤੇ ਕਲੀ ਨਾਲ ਲਿਖੇ ਸਾਰੇ ਪਰਿਵਾਰ ਦੇ ਨਾਮ ਵੀ ਰਾਤ ਨੂੰ ਟਿਮਟਿਮ ਆਉਂਦੇ ਬਾਲਿਆਂ 'ਚ ਖੂ ਦੀ ਕਾਲੀ ਟਾਲੀ ਦਾ ਚਿਹੜਾ ਪੰਤੇ ਪਕਿਆਈ ਨਜ਼ਰ ਆਉਂਦੀ ਫਰਸ਼ ਦੀ بجائے ਮਾਂ ਵੱਲੋਂ ਫੇਰੇ ਗੋਹੇ ਦਾ ਤਾਜ਼ਾ ਪੋਚਾ ਸੁਗੰਧਾ ਵੰਡਦਾ ਸੀ ਇਸ ਤੋਂ ਮਾਂ ਦੀਆਂ ਲੋਰੀਆਂ ਦੁਆਵਾਂ ਤੇ ਅਸੀਸਾਂ ਵੀ ਮਿਲਦੀ ਕਿ ਇਸ ਮਹਿਕ ਨਾਲ ਆਪਣੇ ਜੀਵਨ ਨੂੰ ਅਜਿਹਾ ਮਹਿਕਾਓ ਕਿ ਜ਼ਿੰਦਗੀ ਦਾ ਸੁੱਖਣ ਤੇ ਸਿਰਨਾਵਾਂ ਇਸ ਮਿੱਟੀ ਦੀ ਰੰਗਤ ਦਾ ਅੰਗਰੇਜ਼ੀ ਹੋਵੇ ਚੁਬਾਰੇ ਦਾ ਨਾਂ ਕੋਈ ਬਨੇਰਾ ਨਾ ਹੀ ਪੌੜੀ ਕਦੇ ਕਦਾਂ ਹੀ ਲੋੜ ਪੈਣ ਤੇ ਲੱਕੜ ਦੀ ਪੌੜੀ ਇਹਦੀ ਚੌਂਦੀ ਛੱਤ ਨੂੰ ਲਿਪਣ ਦੇ ਕੰਮ ਆਉਂਦੀ ਸੀ ਇਹ ਚੁਬਾਰਾ ਦਰਅਸਲ ਮੇਰੇ ਮਾਪਿਆਂ ਦੀ ਸੁਪਨਗੋਈ ਸੀ ਕਿ ਉਹਨਾਂ ਦਾ ਘਰ ਸ਼ਾਇਦ ਚੁਬਾਰੇ ਨਾਲ ਹੀ ਮੁਕੰਮਲ ਹੋ ਜਾਏ ਪਰ ਉਹਨਾਂ ਦੇ ਆਪ ਚੇਤਨ ਮੰਚੇ ਖਿਆਲ ਜ਼ਰੂਰ ਆਉਂਦਾ ਸੀ ਕਿ ਇਸ ਵਿਕੋਲਿਤਰੇ ਚੁਬਾਰੇ ਕਰਕੇ ਸ਼ਾਇਦ ਉਹਨਾਂ ਦੇ ਬੱਚੇ ਅੱਖਰ ਗਿਆਨ ਹਾਸਲ ਕਰਕੇ ਨਵੇਂ ਦਸਤਿਆਂ ਦੀ ਨਿਸ਼ਾਨਦੇਹੀ ਕਰ ਸਕਣ ਹਰਫਾਂ 'ਚੋਂ ਰੋਜ਼ਗਾਰ ਦੇ ਨਕਸ਼ ਉਗਾੜ ਸਕਣ ਅਨਪੜ ਮਾਪਿਆਂ ਦੀ ਸੋਚ ਸਿਰਫ ਪਾਸਾ ਫੇਲ ਹੋਣ ਤੇ ਕਲਾਸਾਂ ਦੀ ਗਿਣਤੀ ਤੱਕ ਹੀ ਸੀਮਤ ਸੀ ਉਹਨਾਂ ਨੂੰ ਕੋਈ ਵਾਸਤਾ ਨਹੀਂ ਸੀ ਕਿ ਕਿਹੜੀ ਪੋਜੀਸ਼ਨ ਆਈ ਹੈ ਉਹਨਾਂ ਦਾ ਬੱਚਾ ਕਿਹੜਾ ਹੀ ਵਿਸ਼ੇ ਪੜ੍ਹਦਾ ਉਹ ਬਹੁਤ ਖੁਸ਼ ਹੋਏ ਸਨ ਜਦ ਉਹਨਾਂ ਨੂੰ ਪਤਾ ਲੱਗਾ ਉਹਨਾਂ ਦੇ ਪੁੱਤ ਨੇ 16 ਜਮਾਤਾਂ ਪਾਸ ਕਰ ਲਈਆਂ ਹਨ ਅਜਾਏ ਅਣਪੋਲ ਤੇ پاک ਮਾਨ ਵਾਲੇ ਮਾਪਿਆਂ ਦੀ ਸੁਪਨਸ਼ੀਲਤਾ ਦੇ ਸਦਕੇ ਜਾਣ ਨੂੰ ਜੀ ਕਰਦਾ ਉਹਨਾਂ ਦੀਆਂ ਦੁਆਵਾਂ ਸਦਕਾ ਉਹਨਾਂ ਦੇ ਸੁਪਨਿਆਂ ਦੀ ਫਸਲ ਵਧੀਆ ਤਰੀਕੇ ਨਾਲ ਮੌਲੀ ਤੇ ਭਰਪੂਰਤਾ ਦੇ ਭਾਗ ਲੱਗੇ ਇਹ ਚੌਕਟਾ ਰੂਪੀ ਚੁਬਾਰਾ ਪਿੰਡ ਦੇ ਦਰਮਿਆਨ ਸੀ ਇਸ ਚ ਪੜਦਿਆਂ ਰਾਤ ਨੂੰ ਆਂਡ ਗਵੰਡ ਚ ਹੋ ਰਿਆ ਬੋਲ ਬੁਲਾਰਾ ਬੱਚਿਆਂ ਦਾ ਰੋਣਾ ਸ਼ਰਾਬੀਆਂ ਦੇ ਲਲਕਾਰੇ ਕੁੱਟ-ਕਟਾਈ ਜਾਂ ਬਜ਼ੁਰਗਾਂ ਦੀ ਰੋਬਦਾਰ ਆਵਾਜ਼ ਵੀ ਸੁਣਾਈ ਦਿੰਦੀ। ਕਈ ਵਾਰ ਕਿਸੇ ਚੁਬਾਰੇ ਤੇ ਅੱਧੀ ਰਾਤ ਤੀਕ ਵੱਜਦਾ ਸਪੀਕਰ ਇਕਾਗਰਤਾ ਭੰਗ ਕਰਦਾ। ਮੇਰੀ ਪੜ੍ਹਾਈ 'ਚ ਵਿਗਨ ਵੀ ਬਣਦਾ। ਇਸ ਚੁਬਾਰੇ 'ਚ ਪੂਰੇ ਦੀਵਾ ਵੀ ਮਿਲ ਕੇ ਜਾਂਦੀ। ਪੱਛੋਂ ਦੀਆਂ ਕਣੀਆਂ ਵੀ ਭਿਉਣ ਲਈ ਪੂਰਾ ਜ਼ੋਰ ਲਾਉਂਦੀਆਂ। ਚੁਬਾਰੇ 'ਚ ਸੌਣ ਭਾਦੋਂ ਦੇ ਚਮਾਸੇ ਕੱਟਦਿਆਂ ਅੱਖਰਾਂ ਦੀ ਜੋਤ ਜਗਾਈ ਰੱਖਣ ਲਈ ਸਦਾ ਮਸ਼ਰੂਫ ਰਿਹਾ। ਉਹਨਾਂ ਰਾਤਾਂ 'ਚ ਮੁੜਕੇ ਨਾਲ ਭਿੱਜਦਾ ਰਿਹਾ ਜਦ ਜੀਠ ਦੀ ਰਾਤ 'ਚ ਪੱਤਾ ਵੀ ਨਹੀਂ ਸੀ ਹਿਲਦਾ ਮੱਛਰਾਂ ਦੀ ਭੀਂ ਭੀ ਰਾਤ ਦੀ ਸ਼ਾਂਤੀ ਨੂੰ ਉਚਾਟ ਕਰਦੀ ਨੀਂਦ ਵੀ ਹੰਗਾਲਦੀ ਰਹਿੰਦੀ ਪਰ ਪੜ੍ਹਾਈ ਦੀ ਨਿਰੰਤਰਤਾ ਬਰਕਰਾਰ ਰਹਿੰਦੀ ਚੁਬਾਰੇ 'ਚ देर रात ਤੀਕ ਜਗ ਦੇ ਬੱਲਬ ਦੀ ਰੌਸ਼ਨੀ ਵੇਖ ਕੇ ਗਵੰਢੀ ਆਪਣੇ ਬੱਚਿਆਂ ਨੂੰ ਦੇਰ ਰਾਤ ਤੀਕ ਪੜ੍ਹਨ ਦੀ ਨਸੀਹਤ ਦਿੰਦੇ ਇਸ ਰੌਸ਼ਨੀ ਕਾਰਨ ਹੋ ਸਕਦਾ ਹੈ ਕਈ ਮਨਾਂ ਨੇ ਦੇਰ ਰਾਤ ਤੀਕ ਜਾਗਣ ਤੇ ਅੱਖਰ ਜੋਤ ਨੂੰ ਜਗਾਉਣ ਦਾ ਹੀਲਾ ਜ਼ਰੂਰ ਕੀਤਾ ਹੋਵੇਗਾ ਰਾਤ ਨੂੰ ਨੀਂਦ ਤੋਂ ਪਾਸਾ ਵੱਟਣ ਲਈ ਛੱਤ ਤੇ ਨਿਕਲਦਾ ਤਾਂ ਦੂਰ ਤੱਕ ਛੱਤਾਂ ਦੇ ਟਾਏ ਹੋਏ ਮੰਜਿਆਂ ਦੀ ਅੰਕਤਾਰਾਂ, ਕੁਹਾੜਿਆਂ ਦੀਆਂ ਆਵਾਜ਼ਾਂ ਤੇ ਚੰਨ ਚਾਨਣੀ 'ਚ ਭਿੱਜਿਆਂ ਦੇ ਮੋਹ ਭਿੱਜੇ ਰੋਹਾਨੀ ਪਲਾਂ ਦੇ ਦਿਦਾਰੇ ਹੋ ਜਾਂਦੇ। ਕਿੰਨੀ ਬੇਫਿਕਰੀ 'ਚ ਮਿਹਨਤ ਕਾ ਸ਼ਲੋਕ ਸੌਂਦੇ ਸਨ। ਕੁੱਕੜ ਦੀ ਪਹਿਲੀ ਬਾੰਗ ਨਾਲ ਉੱਸਲਵੱਟੇ ਲੈਂਦੇ, ਅੰਗੜਾਈ ਭਰਦੇ ਲੱਸੀ, ਦਿਰੜਕਾ ਜਾਂ ਚਾਹ ਦਾ ਕੱਪ ਪੀਂਦੇ ਤੇ ਤਰੋਤਾਜ਼ੇ ਹੋ ਕੇ ਹਲ ਜੋਤਣ ਲਈ ਆਪੋ ਆਪਣੇ ਰਾਮ ਮੰਨ ਲੈਂਦੇ। ਇਤੂ ਬਾਰਾਂ ਉਹਨਾਂ ਜਾਗਦੀਆਂ ਰਾਤਾਂ ਦਾ ਗਵਾਹ ਸੀ ਜਦ ਸਿਰਫ ਪੜਨ ਦਾ ਹੀ ਜਨੂਨ ਹੁੰਦਾ ਸੀ ਕੁਝ ਕਰ ਗੁਜ਼ਰਨ ਦੀ ਤਮੰਨਾ ਤੇ ਮਾਪਿਆਂ ਦੇ ਸੁਪਨਿਆਂ ਦੀ ਪੂਰਤੀ ਦਾ ਚੱਲ ਪਾਰੀ ਸੀ ਉਹਨਾਂ ਸਮਿਆਂ 'ਚ ਪੜਨ ਦਾ ਸਮਾਂ ਹੀ ਰੋਟੀ ਟੁੱਕ ਤੋਂ ਬਾਅਦ ਸ਼ੁਰੂ ਹੁੰਦਾ ਸੀ ਕਿਉਂਕਿ ਘਰਦਿਆਂ ਨੂੰ ਲਾਲਚ ਹੁੰਦਾ ਕਿ ਬੱਚਿਆਂ ਕੋਲੋਂ ਘਰ ਦਾ ਵੱਧ ਤੋਂ ਵੱਧ ਕੰਮ ਕਰਵਾ ਲਿਆ ਜਾਏ ਉਹਨਾਂ ਲਈ ਪੜ੍ਹਾਈ ਤਾਂ ਐਵੇਂ ਵਾਧੂ ਜਿਹਾ ਕੰਮ ਹੀ ਸੀ ਪੜਨ ਲਈ ਰਾਤ ਸਭ ਤੋਂ کارਗਰ ਹੁੰਦੀ ਕਿਉਂਕਿ ਚਾਰੇ ਪਾਸੇ ਪਸਰੀ ਚੁੱਪ ਵਿੱਚ ਤੁਸੀਂ ਖੁਦ ਨਾਲ ਇੱਕ ਸਾਰ ਤੇ ਗਿਆਨ ਗੋਸ਼ਟ ਨਾਲ ਇੱਕ ਸੁਰ ਹੁੰਦੇ ਇਸ ਇੱਕ ਸੁਰਤਾ ਤੇ ਨਿਰੰਤਰਤਾ ਵਿੱਚੋਂ ਬਹੁਤ ਕੁਝ ਹਾਸਲ ਕੀਤਾ ਜੋ ਸੱਚੀ ਸੁੱਚੀ ਕੀਰਤੀ ਦਾ ਸ਼ਰਫਨਾਮਾ ਬਣਿਆ ਅਕਸਰੀ ਖਿਆਲਾਂ 'ਚ ਚੁਬਾਰਾ ਮੇਰੇ ਮਨ ਨਾਲ ਸੰਵਾਦ ਰਚਾਉਂਦਾ ਬੜੇ ਚਿਰ ਬਾਅਦ ਜਾਗ ਪਿਆ ਅੱਜ ਮੇਰੇ ਮਨ 'ਚ ਸੁੱਤਿਆ ਹੋ ਸੁੱਤਿਆ ਹੋਇਆ ਉਹ ਪਲ ਜਦ ਮੈਂ ਤੇ ਮੇਰਾ ਚੁਬਾਰਾ ਜ਼ਿੰਦਗੀ ਦੀ ਅੱਖਰਕਾਰੀ ਕਰਦੇ ਸਾਂ ਇੱਟ ਚੁਬਾਰਾ ਕਾ ਨਿਰਾਈ ਕਟਾਂਚਾ ਬੋਰੀਆਂ ਤੇ ਲਟਕਦੇ ਪਰਦੇ ਮੇਰੀ ਤੇ ਚੁਬਾਰੇ ਦੀ ਪਰਦਾਦਾਰੀ ਕਰਦੇ ਛੱਤ ਤੇ ਤਾਰ ਨਾਲ ਲਟਕਦਾ ਬੱਲਬ ਨਿਮੀ ਨਿਮੀ ਰੌਸ਼ਨੀ ਵੰਡਦਾ ਤੇ ਠੋਠੋਰ ਕਰਦੇ ਹੱਥਾਂ ਲਈ ਨਿੱਗ ਦਾ ਨਿਉਂਦਾ ਵੀ ਇਹ ਬੱਲਬ ਮੇਰੇ ਨੈਣਾ ਵਿੱਚ ਉਹਨਾਂ ਸੂਰਜਾਂ ਦਾ ਸਿਰਨਾਵਾ ਵੀ ਤਰਦਾ ਤਾਂ ਕਿ ਹਨੇਰੀਆਂ ਚੀਤਾਾਂ ਚਾਨਣ ਵਿੱਚ ਨਹਾ ਸਕਣ ਇਸ ਕਮਰੇ ਦੀ ਆਗੋਸ਼ ਵਿੱਚ ਮੇਰਾ ਸਭ ਤੋਂ ਪਿਆਰਾ ਸਾਥੀ ਸੀ ਮਾਂ ਦੇ ਛੂਛੜੇ ਚ ਆਇਆ ਕਾਲੀ ਟਾਲੀ ਦਾ ਮੇਜ਼ ਤੇ ਕੁਰਸੀ ਮੇਜ਼ ਤੇ ਪਿਆ ਕਿਤਾਬਾਂ ਦਾ ਖਿਲਾਰਾ ਤੇ ਕਾਗਜ਼ਾਂ ਤੇ ਲਿਖੀ ਅੱਖਰਾਂ ਦੀ ਤਫਸੀਲ ਪੂਰਨ ਗਿਆਨ ਸ਼ਾਲਾ ਦਾ ਸਰੂਪ ਧਾਰ ਜ਼ਿੰਦਗੀ ਦੇ ਸੁੱਚਮ ਨੂੰ ਰੂਬਰੂ ਕਰਦਾ ਇਹ ਚੁਬਾਰਾ ਨਿਰਾ ਚੁਬਾਰਾ ਹੀ ਨਹੀਂ ਸੁਗੋ ਮੇਰੀ ਸੁਪਨ ਨਗਰੀ ਸੀ ਮੇਰੀ ਪਰਵਾਜ਼ ਦਾ ਪਹਿਲਾ ਪੜੁੱਲ ਸੁਪਨੇ ਤੋਂ ਸੱਚ ਤੀਕ ਦਾ ਸਫਰਨਾਮਾ ਇਹ ਚੁਬਾਰਾ ਬਹੁਤ ਕੁਝ ਅਚੇਤ ਤੇ ਸੁਚੇਤ ਰੂਪ ਵਿੱਚ ਮੇਰੀ ਚੇਤਨਾ ਚ ਧਰਦਾ ਇਹਦੀ ਹਰ ਇੱਟ ਵਿੱਚੋਂ ਝਲਕਦਾ ਬਾਪ ਦੀ ਮੁਸ਼ਕਲ ਮੁਰਤਾ ਤੇ ਮੈਂ ਕਰਾਂ ਇਹ ਚੁਬਾਰਾ ਬਾਪ ਦੀ ਨਵੀਂ ਪਹਿਲ ਕਦਮੀ ਦਾ ਸਬਬ ਚੁਬਾਰਾ ਸਮਝਾਉਂਦਾ ਕਿ ਅੱਗੇ ਵਧਣ ਲਈ ਨਜ਼ਰਾਂ ਉੱਚੀਆਂ ਤੇ ਕਦਮਾਂ ਅਗਾਹ ਨੂੰ ਰੱਖੀ ਦਾ ਇਹਦੀਆਂ ਦਹਲਿਜ਼ਾਂ ਮਾਂ ਦੇ ਸੁਨਹਿਰੀ ਸੁਪਨਿਆਂ ਦੀ ਆਧਾਰ ਸ਼ਿਲਾ ਜੋ ਮੇਰੀ ਮਾਂ ਨੂੰ ਛੂਚੜੇ ਵੇਲੇ ਇਸ ਘਰ ਵਿੱਚ ਪੈਰ ਧਰਦੇ ਹਣੇ ਸਨ ਤੇ ਹੁਣ ਮੇਰੀ ਵਾਰੀ ਸੀ ਕਿ ਮੇਜ਼ ਨੂੰ ਕਰਮਸ਼ਾਲਾ ਬਣਾ ਲੈ ਹੋਏ ਸੁਪਨਿਆਂ ਦਾ ਸੱਚ ਮਾਂ ਦੀਆਂ ਚੁੰਨੀਆਂ ਅੱਖਾਂ 'ਚ ਤਰਾਂ ਇਹ ਚੁਬਾਰਾ ਈਮੇਜ਼, ਇਹ ਕੁਰਸੀ, ਕੁਰਸੀ ਤੇ ਬੈਠਾ ਸ਼ਖਸ ਤੇ ਕਿਤਾਬਾਂ, ਕਾਗਜ਼ ਤੇ ਕਲਮਾਂ ਦਾ ਖਿਲਾਰਾ, ਕਮਰੇ ਦਾ ਕੀਰਤੀ ਹਾਰ ਬਣ, ਕੀਰਤੀਮਾਨਾਂ ਦਾ ਸਰੂਪ ਸਿਰਜਣ ਲਈ ਕਾਲੇ, ਇਹ ਚੁਬਾਰਾ। ਇਹ ਚੁਬਾਰਾ ਮੇਰੀਆਂ ਕਾਮਨਾਵਾਂ, ਕਰਮਯੋਗਤਾ ਤੇ ਸੁਪਨਗੋਈ ਦਾ ਸ਼ਾਸਵਾਰ। ਇਹ ਚੁਬਾਰਾ ਮੇਰਾ ਗੁਰਦੁਆਰਾ ਮੰਦਰ ਤੇ ਮਸਜਿਦ, ਮੇਰਾ ਦੁੱਖ ਸੁੱਖ ਤੇ ਹਾਰ ਤੇ ਜੀਤ। ਅਰਧ ਚੇਤਨਾ ਚ ਵਸਿਆ ਚਾਨਣ ਦੁਆਰ ਇਸ ਚਬਾਰੇ ਚ ਅਕਸਰੀ ਬਾਜਰੇ ਦੇ ਸਿੱਟਿਆਂ ਦਾ ਢੇਰ ਕੱਡੀਆਂ ਹੋਈਆਂ ਛੱਲੀਆਂ ਜਾਂ ਪੈਣ ਲਈ ਕਣਕ ਦੀ ਢੇਰੀ ਮੇਰੀਆਂ ਪੁਸਤਕਾਂ ਨਾਲ ਸੰਵਾਦ ਵੀ ਰਚਾਉਂਦੇ ਤੇ ਕਿਤਾਬਾਂ ਵਿੱਚਲੇ ਅੱਖਰ ਛਟਿਆਂ ਛੱਲੀਆਂ ਤੇ ਦਾਣਿਆਂ ਦੀ ਮਹਿਕ ਨੂੰ ਆਪਣੇ ਅੰਦਰ ਵਸਾਉਂਦੇ ਤੇ ਇਹ ਵੀ ਸਮਝਾਉਂਦੇ ਕਿ ਜਿਵੇਂ ਧਰਤੀ ਦੀ ਕੁੱਖ ਵਿੱਚੋਂ ਸੋਨ ਰੰਗੇ ਦਾਣੇ ਉਗਾਏ ਜਾ ਸਕਦੇ ਇਹਨਾਂ ਕਿਤਾਬਾਂ ਦੀ ਰਹਿਬਰੀ ਵਿੱਚੋਂ ਰੋਜ਼ਗਾਰ ਰਹਿਮਤਾਂ ਤੇ ਰੰਗਰੀਜ਼ਾਂ ਨੂੰ ਜੀਵਨ ਦਾ ਹਾਸਲ ਬਣਾਇਆ ਜਾ ਸਕਦਾ ਇਹਨਾਂ ਦਾਣਿਆਂ ਤੇ ਅੱਖਰਾਂ ਨਾਲ ਅਨੇਕਾਂ ਚੁਬਾਰੇ ਤਾਮੀਰ ਕੀਤੇ ਜਾ ਸਕਦੇ ਅੱਜ ਵੀ ਚੁਬਾਰੇ ਨੂੰ ਆਦਾਬ ਕਰਨ ਲਈ ਵਕਤ ਬ ਬਕਤ ਪਿੰਡ ਜਾਂਦਾ ਹਾਂ ਇਸ ਚੁਬਾਰੇ 'ਚ ਲਟਕਦੇ ਬੱਲਮ ਦੇ ਆਲੇ ਦੁਆਲੇ ਭਵੱਕੜ ਮੰਡਰਾਉਂਦੇ ਭਵੱਕੜਾਂ ਦੀ ਚਾਨਣ ਨੂੰ ਮਿਲਣ ਦੀ ਤਸਕੀਨ ਮੇਰਾ ਹੌਸਲਾ ਤੇ ਹੱਟ ਤਪਾਉਂਦੀ ਸਿਰੜ ਤੇ ਸਾਧਨਾ ਮੇਰੀ ਕੱਚ ਘੜ ਸੋਚ ਦੇ ਨਾਮ ਲਾਉਂਦੀ ਇਸ ਚ ਨਵੀਆਂ ਮੰਜ਼ਲਾਂ ਦੀ ਪਰਦਖਣਾ ਕਰਨ ਤੇ ਇਹਨਾਂ ਨੂੰ ਹਾਸਲ ਕਰਨ ਦੀ ਤੰਗ ਜਾਗਦੀ ਇਸ ਚਬਾਰਾ ਮੇਰੇ ਤੇ ਮੇਰੀ ਸਾਧਨਾ ਲਈ ਤੀਰਥ ਸਥਾਨ ਇਹਦੀ ਆਸਥਾ ਤੇ ਅਰਦਾਸ ਵਿੱਚੋਂ ਬਹੁਤ ਕੁਝ ਪ੍ਰਾਪਤ ਕੀਤਾ ਇਸ ਚਬਾਰੇ ਨੂੰ ਗਾਹੇ ਬਗਾਇ ਨਤਮਸਤਕ ਕਰਨ ਲਈ ਮਨ ਆਉਂਦਾ ਜਦ ਵੀ ਕਦੇ ਵਤਨ ਫੇਰੀ ਪਾਉਂਦਾ ਮੇਰੇ ਪਿੰਡ ਵਿੱਚਲੇ ਉਸ ਪੁਰਾਣੇ ਘਰ 'ਚ ਹੁਣ ਹੋਰ ਲੋਕ ਰਹਿੰਦੇ ਨੇ ਪਰ ਮੇਰੀ ਅਕੀਦਤ ਲਈ ਇਹ ਚੁਬਾਰਾ ਤੀਰਥ ਦਰਸ਼ਨ ਤੋਂ ਘਟ ਨਹੀਂ ਹੁਣ ਇਹਦਾ ਮਹਾਂਦਰਾ ਬਹੁਤ ਹੀ ਬਦਲ ਗਿਆ ਹੈ ਕਿਰਾਂ ਆਪਣੀਆਂ ਵਿਦੇਸ਼ ਵਸਦੀਆਂ ਬੇਟੀਆਂ ਤੇ ਦੋਤਰੀਆਂ ਨੂੰ ਇਸ ਚੁਬਾਰੇ ਦੇ ਦੀਦਾਰੇ ਕਰਵਾਏ ਉਹ ਕਿੱਸ ਵੀ ਨਾ ਕਰ ਸਕਿਆ ਕਿ ਕਦੇ ਮੈਂ ਇਸ ਚੁਬਾਰੇ ਦਾ ਆੜੀ ਸੀ ਇਹ ਚੁਬਾਰਾ ਕੁਝ ਨਾ ਹੁੰਦਿਆਂ ਵੀ ਮੇਰੀਆਂ ਕਿਤਾਬਾਂ ਕਾਪੀਆਂ ਕਲਮਾਂ ਤੇ ਕਾਗਜ਼ਾਂ ਦਾ ਸੰਗ੍ਰਹਿ ਤੇ ਉਹਨਾਂ ਵਿੱਚਲੀ ਕਿਰਤ ਕਮਾਈ ਦਾ ਚਸ਼ਮਦੀਦ ਗਵਾਹ ਸੀ ਮੈਨੂੰ ਸੰਭਾਲਦਾ ਤੇ ਮੇਰੀ ਮੇਰਾ ਰਖਿਅਕ ਵੀ ਹੁੰਦਾ ਸੀ ਰਾਤ ਦੀ ਡੂੰਗੀ ਚੁੱਪ ਵਿੱਚ ਮੈਨੂੰ ਆਪਣਾ ਦੁੱਖ ਸੁੱਖ ਸੁਣਾਉਂਦਾ ਸਾਂ ਮੇਰੀਆਂ ਗੱਲਾਂ ਦਾ ਹੁੰਗਾਰਾ ਭਰਦਾ ਸੀ ਤੇ ਮੇਰੇ ਲਈ ਹੱਲਾਸ਼ੇਰੀ ਤੇ ਹਿੰਮਤ ਬਣਦਾ ਮੇਰੀਆਂ ਯਾਦਾਂ ਦਾ ਸਰਮਾਇਆ ਮੇਰੇ ਸੁਪਨਿਆਂ ਦਾ ਰਹਿਣ ਬਸੇਰਾ ਮੇਰੀਆਂ ਸਭ ਭਾਵਨਾਵਾਂ ਦਾ ਸਾਰਥੀ ਦਿਬ ਦ੍ਰਿਸ਼ਟੀ ਵਿੱਚਲਾ ਦ੍ਰਿਸ਼ਟੀਕੋਣ ਹਾਪ ਭਾਵਾਂ ਦੀ ਤਰਜਮਾਨੀ ਤੇ ਅਖਰਕਾਰੀ ਦਾ ਗਵਾ ਪੈਰਾਂ ਚੁੱਗੇ ਹੋਏ ਸਫਰ ਦਾ ਸਿਰਨਾਵਾ ਗਰਮੀ ਸਰਦੀ ਤੋਂ ਬੇਪਰਵਾਹੀ ਤੇ ਬੇਅਸਰੀ ਦਾ ਆਲਮ ਝੱਖੜਾਂ ਝਾਂਜਿਆਂ ਵਿੱਚ ਜ਼ਿੰਦਗੀ ਦੀ ਰਵਾਨਗੀ ਦਾ دیਵਾਨਾ ਤੇ ਸਮੇਂ ਦੀਆਂ ਬੇਕਿਰਕ ਸੂਲੀਆਂ ਤੇ ਖੁਦ ਨੂੰ ਕੁਰਬਾਨ ਕਰਨ ਵਾਲਾ ਪਰਵਾਨਾ ਅਕਸਰੀ ਗੈਰਾਂ ਤੇ ਚੁਬਾਰੇ ਦੀ ਚੁੱਪ ਨੂੰ ਤੋੜਦੀ ਸੀ ਮਾਂ ਦੇ ਕਦਮਾਂ ਦੀ ਛੁਪਲੀ ਜੀ ਆਹਟ ਉਹ ਡੂੰਗੀ ਰਾਤ ਦਾ ਫਿਕਰ ਕਰਦੀ ਸੌਣ ਲਈ ਪ੍ਰੇਰਦੀ ਪਰ ਬੱਚੇ ਦੀ ਜ਼ਿੱਦ ਸਾਵੇਂ ਵਾਪਸ ਜਾ ਕੇ ਸੌਂ ਜਾਂਦੀ ਤੇ ਫੇਰ ਅਬੜਵਾਏ ਉੱਠ ਕੇ ਜਾਗਦੇ ਪੜਾਕੂ ਨੂੰ ਘੜੀਪਾ ਅੱਖ ਲਾਉਣ ਲਈ ਆਖਦੀ ਅਜੇ ਅਕਸਰ ਹੀ ਹੁੰਦਾ ਕਿਉਂਕਿ ਮਾਂ ਨੂੰ ਪਤਾ ਹੁੰਦਾ ਕਿ ਇਹਨੇ ਆਪਣੀ ਮਰਜ਼ੀ ਨਾਲ ਹੀ ਸੌਣਾ ਹੈ ਉਸ ਸਮੇਂ ਤਾਂ ਸਿਰਫ ਕਿਤਾਬਾਂ ਤੇ ਇਸ ਵਿੱਚਲੇ ਗਿਆਨ ਨੂੰ ਵੱਧ ਤੋਂ ਵੱਧ ਪ੍ਰਾਪਤ ਕਰਨ ਦੀ ਹੀ ਚੇਸ਼ਟਾ ਸੀ ਪਰ ਕਈ ਵਾਰ ਕੁਰਸੀ ਤੇ ਸੁੱਤੇ ਆਪਣੇ ਪੜਾਕੂ ਪੁੱਤ ਦੇ ਦਵਾਲੇ ਬੰਬਲਾਂ ਵਾਲੇ ਖੇਸ ਦੀ ਬੁੱਕਲ ਵੀ ਮਾਰ ਜਾਂਦੀ ਸੀ ਇਸ ਤੋਂ ਬਾਰੇ ਵਿੱਚ ਕਰਮ ਧਾਰਨਾ ਕਰਮ ਯੋਗਤਾ ਕਰਮ ਭਾਵਨਾ ਤੇ ਕਰਮ ਕੀਰਤੀ ਨੂੰ ਅਰਥ ਤੇ ਅਰਗ ਚੜਾਉਣ ਦੀ ਕੋਸ਼ਿਸ਼ ਕੀਤੀ ਇਸ ਵਿੱਚ ਕਰਮ ਰੇਖਾਵਾਂ ਦੀ ਕਲਾਕਾਰੀ ਕੀਤੀ ਤੇ ਇਹਦੇ ਨਕਸ਼ਾ ਨੂੰ ਮਿਲੀ ਨਵੀਨ ਪਛਾਣ ਤੇ ਪ੍ਰਤੀਤਿ ਇਹ ਚੁਬਾਰਾ ਤਾਂ ਮੇਰੇ ਅੰਦਰ ਦਾ ਸਦਾ ਜਿਉਂਦਾ ਤੇ ਜਿਉਂਦਾ ਰਹੇਗਾ ਤਾਂ ਹੀ ਇਸ ਨਾਲ ਗੁਫ਼ਤਗੂ ਕਰਦਿਆਂ ਬੋਲ ਵੀ ਛੋਟੇ ਪੈ ਜਾਂਦੇ ਅੱਜਕੱਲ ਚੁਬਾਰਾ ਬਹੁਤ ਸਖਣਾ ਹੈ ਅਲਣੇ ਦੇ ਖਿਲਰੇ ਤੇਲਿਆਂ ਤੇ ਫਰਸ਼ ਤੇ ਪਈਆਂ ਵਿੱਠਾਂ ਦਾ ਚਿੱਤਰਪਟ ਕਦੇ-ਕਦਾਈ ਬੋਟ ਦੀ ਚੈਕਣੀ ਇਹਦੇ ਜਿਉਂਦੇ ਹੋਣ ਦੀ ਸ਼ਾਦੀ ਪਰਦੀ ਪੱਸਰੇ ਹਨੇਰੇ ਨੂੰ ਚਾਕ ਕਰਦੀ ਹੈ ਦਰਵਾਜ਼ੇ ਦੀਆਂ ਵਿਰਲਾਂ ਚ ਆਉਂਦੀ ਧੁੱਪ ਰਾਤ ਨੂੰ ਰੌਸ਼ਨਦਾਨ ਰਾਹੀ ਆਉਂਦਾ ਚੰਨ ਚੁਬਾਰਾ ਨਾਲ ਕਰਦਾ ਹੈ ਗੱਲਾਂ ਕਿਤਾਬ ਚ ਸਿਸਕਿਆ ਸੰਵਾਦ ਕਦੇ-ਕਦੇ ਜ਼ਰਜ਼ਰੀ ਵਰਕਿਆਂ ਚੋਂ ਹੂੰਗਰਦਾ ਚੁਬਾਰੇ ਨੂੰ ਲੱਗਦਾ ਹੈ ਕੰਦਾਂ ਤੇ ਮਾਰੀਆਂ ਲੀਕਾਂ ਦੀ ਖਾਮੋਸ਼ੀ ਚੋਂ ਬੀਤੇ ਦੇ ਨਕਸ਼ ਨਿਹਾਰਨ ਵਾਲੇ ਬਹੁਤ ਦੂਰ ਤੁਰ ਗਏ ਨੇ ਪਰ ਜਿਆ ਨਹੀਂ ਮਹਾਤਮੀ ਆਬਾ ਚ ਲੀਨ ਚੁਬਾਰੇ ਦੀ ਜ਼ਿਆਰਤ ਕਰਨ ਲਈ ਮੈਂ ਅਕਸਰੀ ਵਾਪਸ ਪਰਤਦਾ ਹਾਂ ਇਹ ਚੁਬਾਰਾ ਮੇਰੇ ਦੁਰੰਦਰ ਤੀਕ ਫੈਲ ਚੁੱਕਾ ਹੈ ਧੰਨਵਾਦ